मेरे बहुत अजीज ते सत्कार जो मेरे ते कल जो NI दे विचकार जो गलबात हुई आ वो मैनू पता जा फिर NI नू जा फिर रब नू पता समुच्चा मीडिया जिस दी बदौलत मैं अपनी गायकी दे राही उरे देशां विदेशां विच मेरी जान पहचान आ जा मैनू प्यार कीता जांदा मेरी गायकी नू बिकॉज मीडिया करके मैं एक नॉर्मल परिवार की कुड़ी हाँ गरीब घर की कुड़ी हाँ अपनी मेहनत के नाल उठी हाँ अगे आई हाँ तो गल ये है कि मैं अपनी गायकी तो इलावा अपने परिवार तो इलावा मैं किसी होर काम बारे दखल अंदाजी करनी जा उस बारे जानना जा कुछ भी किसी बारे मैं कदे भी सोचा नहीं तो ना मैं वो कम किया मैं हमेशा अपने परिवार की मैं गायकी अपने ते फोकस किया और करती रहनी है बहुत कुछ मैं अपने बारे सुनती आ रही हाँ सहती आ रही हाँ वो सारा कुछ झूठ है अपनी मेहनत की है तो मैं अगे आई हाँ अपनी गायकी करके अगे आई हाँ अपने टैलेंट करके अगे आई हाँ बस इन्ना का फर्क है कि मैं हद तो वध जिदे नाल भी जुड़दी हाँ तो कदे मतलब नाल नहीं जुड़ती जा मतलब वाला प्यार नहीं करती दिलों करती हाँ रूह तो करती हाँ वो जिन्ना जिन्ना नाल करती हाँ प्यार जिन्ना जिन्ना नाल मैं काम किया उन्हां नूं पता मैनूं दसण दी लोड़ नहीं है पर बहुत सारे मेरे बारे नैगेटिव सोचते ये अज उन्हां लई है कि मैं अफसाना खान किदां दी हाँ वो किसी नूं नहीं पता क्योंकि सारे गलत जज कर लेंदे आ हालांकि वो बहुत गलत जज किया हो सू बहुत दुख दिता क्योंकि इंसान आ बहुत अपसैट करता तो सिद्धू मूसेवाले बाई की गल करते हैं मेरा भरा सी मेरा भरा रहूगा तो मैं भरा मानती हाँ क्योंकि गल इदा कि साडा खेतर साडी कला साड़ी गायकी साड़ा जिहड़ा जॉन सीगा वो एक सीगा इस करके साड़ा प्यार ज़्यादा सी मेरी रिस्पैक्ट करदे सी कुड़ियां दी हमेशा रिस्पैक्ट बाई करदा ते मैं बहुत ज़्यादा होर रिस्पैक्ट करदी हाँ ते हमेशा रिस्पैक्ट करदी रहूँगी उन्हां दी परिवार दी ये कोई दिखावा नहीं है ये कोई मतलब नहीं है ये कोई रोटियां सेकण दा मतलब नहीं है बहुत कुछ सुनया मैं बहुत अपसैट हुई इन्होंने चीज़ों सुन के जो कोई बंदा दिल तो जुड़ता ना तो वो दिल में ही ठेस पहुँचती है हमेशा जो सच्चा कोई हुंदा क्योंकि जींदे जी बाई नू भी इन्ना कंट्रोवर्सियां ने इन्ना दोगले लोगों ने जीन नहीं दिता तो उन्होंने सुकून नाम का वर्ड जिहड़ा भुला के रखता सीगा बाई वाली गल मैनू याद आती है कि बाई कहिंदा इत्थे सच्चा बन लई तुहानू सच्चा प्रूफ कर लई इत्थे मरना पैंदा इत्थे मिटना पैंदा इत्थे मरना पैंदा ते इत्थे मिटना पैंदा ते मैं यही कहनी हाँ कि तुसी एडा रब वर्गा हीरा तुसी गवा के रखता उन्हूं जींदे जी उहदी कदर करदे उन्हूं होर खुशी होनी सी जींदे जी प्यार करदे अपने परिवार दे नाल रहिंदा है ना तो मैनू भी खुशी पूरे पंजाब नूं खुशी पूरे वर्ल्ड नूं खुशी और बाई नूं खुशी उन्हां दे मापिआं नूं खुशी होनी सी ते यही गल आ कि कदर करनी सिखो किन्ने हीरे तुसी गवाते आ क्योंकि आर्टिस्ट का दिल बहुत बहुत ज़्यादा नरम हुंदा जिहड़े कहिंदे आ फेम भालदे आ वो करदे आ वो करदे आ सानू असी इन्हां चीज़ां तो फेम नहीं भालदे किसी नूं मार के ओ मार के असी किहड़ी खुशी भालदे आ बई तुसी सारे बोलदे हो
ਤੇ ਰਹੀ ਗੱਲ ਕੱਲ ਐਨ ਆਈ ਦੀ ਐਨ ਆਈ ਜਿਹੜੀ ਇਨਵੈਸਟੀਗੇਸ਼ਨ ਮੇਰੀ ਹੋਈ ਆ ਆਈ ਐਮ ਵੈਰੀ ਹੈਪੀ ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਕਿ ਮੇਰੀ ਐਨ ਆਈ ਤੋਂ ਇਨਵੈਸਟੀਗੇਸ਼ਨ ਹੋਈ ਆ ਕਿਉਂਕਿ ਉਹ ਏਜੰਸੀ ਇੰਡੀਆ ਦੀ ਵਰਲਡ ਦੀ ਨੰਬਰ ਵਨ ਏਜੰਸੀ ਆ ਅਤੇ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇਹ ਜਿਹੜੀ ਏਜੰਸੀ ਹੈ ਐਨ ਆਈ ਏ ਅਤੇ ਇਹਦੇ ਕੋਲ ਬਾਈ ਦਾ ਕੇਸ ਚਲਾ ਗਿਆ ਹੈ ਬਾਈ ਦਾ ਕੇਸ ਚਲਾ ਗਿਆ ਹੈ ਤਾਂ ਇਹੀ ਹੈ ਮਕਸਦ ਕਿ ਆਪਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸੱਚੀ ਏਜੰਸੀ ਆ ਜਿਹੜੀ ਪੁੱਛ ਪੜਤਾਲ ਕਰ ਰਹੀ ਆ ਔਰ ਮੈਂ ਇਹੀ ਕਹੂੰਗੀ ਕਿ ਹੋਣੀ ਚਾਹੀਦੀ ਹੈ ਪੁੱਛ ਪੜਤਾਲ ਮੇਰੀ ਹੋਈ ਆ ਜਿਨ੍ਹਾਂ ਨੂੰ ਲੋਕਾਂ ਨੂੰ ਮੇਰੇ 'ਤੇ ਸ਼ੱਕ ਸੀ ਜਿਹੜੇ ਦੋਗਲੇ ਬੋਲਦੇ ਪਏ ਸੀ ਕਿ ਇੱਦਾਂ ਇੱਦਾਂ ਠੀਕ ਆ ਹੋਈ ਆ ਮੈਨੂੰ ਕੋਈ ਜਿਹੜਾ ਸੱਚਾ ਬੰਦਾ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਐਨ ਆਈ ਏ ਤੋਂ ਏਜੰਸੀ ਹੋਈ ਆ ਐਨ ਆਈ ਏ ਤੋਂ ਇਨਵੈਸਟੀਗੇਸ਼ਨ ਹੋਈ ਤਾਂ ਕੋਈ ਪ੍ਰੋਬਲਮ ਨਹੀਂ ਮੈਂ ਜਾ ਕੇ ਉੱਥੇ ਪਹੁੰਚੀ ਹਾਂ ਮੇਰੀ ਦੀਵਾਲੀ ਤੋਂ ਦੂਜੇ ਦਿਨ ਉੱਥੇ ਮੈਂ ਗਈ ਹਾਂ ਸਾਡੀ 5-6 ਘੰਟਿਆਂ ਦਾ ਇਹ ਪ੍ਰੋਸੈਸ ਚੱਲਿਆ ਜਿਹੜੀ ਉਹਨਾਂ ਦੇ ਵਿੱਚ ਵਾਰਤਾਲਾਪ ਸਾਡੇ ਨਾਲ ਮੇਰੇ ਨਾਲ ਹੋਈ ਆ ਉਹ ਮੈਨੂੰ ਪਤਾ ਜਾਂ ਫਿਰ ਏਜੰਸੀ ਨੂੰ ਪਤਾ ਜਾਂ ਫਿਰ ਰੱਬ ਨੂੰ ਪਤਾ ਤੀਜੇ ਬੰਦੇ ਨੂੰ ਕੁਛ ਨਹੀਂ ਪਤਾ ਉੱਥੋਂ ਦਾ ਅਤੇ ਮੈਂ ਬਹੁਤ ਕੁਛ ਮੀਡੀਆ 'ਤੇ ਸੁਣਦੀ ਪਈ ਹਾਂ ਕਿ ਤੁਹਾਡਾ ਕੀ ਨਾਂ ਲੈਂਦੇ ਆ ਕਿ ਅਤੇ ਮੈਂ ਖੁਸ਼ ਇਸ ਚੀਜ਼ ਤੋਂ ਹੋਈ ਹਾਂ ਕਿ ਸਾਡੇ ਬਾਈ ਦੇ ਇਨਸਾਫ ਦੀ ਮੰਗ ਇੱਕ ਸੱਚੀ ਏਜੰਸੀ ਦੇ ਕੋਲ ਚਲੀ ਗਈ ਹੈ ਮੈਂ ਤੁਹਾਨੂੰ ਦੱਸ ਦੇਵਾਂ ਜਿਹੜੀ ਸੱਚ ਤੋਂ ਇਲਾਵਾ ਕੁਛ ਵੀ ਨਹੀਂ ਸੁਣਦੀ ਅਤੇ ਰਹੀ ਗੱਲ ਉਹਨਾਂ ਨੇ ਮੈਨੂੰ ਕੋਈ ਧਮਕਾਇਆ ਨਹੀਂ ਕੋਈ ਮੈਨੂੰ ਰਵਾਇਆ ਨਹੀਂ ਕੋਈ ਮੈਨੂੰ ਭਟਕਾਇਆ ਨਹੀਂ ਕੋਈ ਮੈਨੂੰ ਮਤਲਬ ਕਿਸੇ ਤਰ੍ਹਾਂ ਦੀ ਮੈਨੂੰ ਉਹਨਾਂ ਨੇ ਠੇਸ ਨਹੀਂ ਪਹੁੰਚਾਈ ਜੋ ਰਿਐਲਿਟੀ ਸੀ ਉਹ ਪੁੱਛੀ ਆ ਠੀਕ ਆ ਮੇਰੇ ਬਾਰੇ ਪੁੱਛਿਆ ਤੁਸੀਂ ਕਿਸ ਟਾਈਮ ਤੋਂ ਆਏ ਹੋ ਇਸ ਲਾਈਨ ਦੇ ਵਿੱਚ ਤੁਸੀਂ ਕੀ ਕਰਦੇ ਹੋ ਤੁਹਾਡੇ ਪਿੱਛੇ ਕੌਣ ਹੈ ਪਰਿਵਾਰ ਦੇ ਤੁਸੀਂ ਕਿੱਥੇ ਸ਼ੋਅ ਲਾਏ ਆ ਤੁਸੀਂ ਇਹ ਕੁਛ ਪੁੱਛਿਆ ਗਿਆ ਮੇਰੇ ਤੋਂ ਬਾਈ ਸਿੱਧੂ ਨਾਲ ਤੁਸੀਂ ਕਦੋਂ ਤੋਂ ਟੱਚ ਤੋਂ ਆਏ ਆ ਕਦੋਂ ਦਾ ਤੁਹਾਡਾ ਪਿਆਰ ਸੀਗਾ ਤੁਸੀਂ ਕਿੰਨੇ ਗਾਣੇ ਕੀਤੇ ਆ ਤੁਹਾਡੇ ਹੋਰ ਕਿਹੜੇ ਪ੍ਰੋਜੈਕਟ ਆਉਣੇ ਆ ਕਿਹੜੇ ਚੈਨਲ ਤੋਂ ਗਾਣਾ ਆਇਆ ਸੀ ਧੱਕਾ ਮਤਲਬ ਆਹ ਚੀਜ਼ਾਂ ਹੋਈਆਂ ਤੁਸੀਂ ਕਹਿ ਰਹੇ ਹੋ ਕਿ ਅਫਸਾਨਾ ਦਾ ਲਿੰਕ ਅਫਸਾਨਾ ਨੇ ਮਰਵਾ ਤਾ ਭਰਾ ਜੀ ਨੂੰ ਭਰਾ ਦੱਸਦੀ ਸੀ ਆਹ ਦੱਸ ਕਹਿ ਰਹੇ ਹੋ ਤੁਸੀਂ ਕਿ ਕੀ ਨਾਂ ਲੈਂਦੇ ਉਹਦਾ ਕਿ ਗੈਂਗਸਟਰਾਂ ਨਾਲ ਟੱਚ ਰੱਖੇ ਨੇ ਮੈਨੂੰ ਕੁਛ ਵੀ ਕਿਸੇ ਬਾਰੇ ਨਹੀਂ ਪੁੱਛਿਆ ਕੋਈ ਮੈਨੂੰ ਗੈਂਗਸਟਰਾਂ ਬਾਰੇ ਨਹੀਂ ਪੁੱਛਿਆ ਕੋਈ ਮੈਨੂੰ ਕਿਸੇ ਬਾਰੇ ਨਹੀਂ ਪੁੱਛਿਆ ਵੀ ਤੇਰਾ ਟੱਚ ਕਿਹਦੇ ਨਾਲ ਜਾਂ ਬਾਈ ਦਾ ਟੱਚ ਕਿਹਦੇ ਨਾਲ ਸੀ ਕਿਉਂਕਿ ਬਾਈ ਸਿੱਧੂ ਮੂਸੇਵਾਲਾ ਬਾਈ ਮੈਨੂੰ ਇੱਦਾਂ ਪਿਆਰ ਕਰਦਾ ਸੀ ਇੱਕ ਸਿਸਟਰ ਉਹ ਮੈਂ ਦੁਨੀਆ ਨੂੰ ਦਿਖਾਇਆ ਪਿਆਰ ਜਿੱਦਾਂ ਦਾ ਸਾਡਾ ਪਿਆਰ ਸੀ 4-5 ਘੰਟੇ ਸਾਡੀ ਮੀਟਿੰਗ ਚੱਲੀ ਆ ਉਹਨਾਂ ਨੇ ਸਾਡੇ ਪਿਆਰ ਬਾਰੇ ਪੁੱਛਿਆ ਔਰ ਬਾਈ ਮੈਨੂੰ ਪਿਆਰ ਧੀ ਵਾਲਾ ਭੈਣ ਵਾਲਾ ਉਹ ਕਰਦਾ ਸੀ ਉਸ ਤੋਂ ਇਲਾਵਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਸੀ ਅਤੇ ਨਾ ਮੈਨੂੰ ਇੰਟਰਸਟ ਸੀ ਕਿ ਬਾਈ ਮੈਨੂੰ ਦੱਸੇ ਜਾਂ ਪੁੱਛੇ ਨਾ ਮੈਂ ਵੀ ਇੱਕ ਭੈਣ ਦਾ ਹੀ ਨਾਤਾ ਨਿਭਾਉਂਦੀ ਸੀ ਅਤੇ ਮੈਂ ਉਦੋਂ ਅੱਗੇ ਵਧਣ ਦੀ ਜਾਂ ਮੈਂ ਉਹਨਾਂ ਕੁੜੀਆਂ 'ਚ ਨਹੀਂ ਹਾਂ ਕਿ ਮੈਂ ਕੋਸ਼ਿਸ਼ ਕਰਾਂ ਗਾਂਹ ਵਧਾਂ ਔਰ ਇਹ ਪਿਆਰ ਮੇਰੀਆਂ ਵੀਡੀਓ ਦੇ ਵਿੱਚ ਉਹ ਬੰਦਾ ਸੱਚਾ ਸੀ ਅਤੇ ਸੱਚੇ ਬੰਦੇ ਦੀ ਕਦਰ ਕਰਦਾ ਸੀ ਤੁਸੀਂ ਬੋਲਣ ਵਾਲੇ ਕਮ ਸੇ ਕਮ ਇੰਨਾ ਤਾਂ ਸੋਚ ਲਓ ਵੀ ਬਾਈ ਅਫਸਾਨਾ ਦੇ ਨਾਲ ਕਿਉਂ ਸੀ ਤੁਹਾਨੂੰ ਇਹ ਤਾਂ ਪਰੂਫ ਦੇਖਦੇ ਹਾਂ ਨਾ ਹੋਰ ਤੁਹਾਨੂੰ ਪਰੂਫ ਕੀ ਦਿਖਾਵਾਂ ਕਿੱਦਾਂ ਦਾ ਪਿਆਰ ਸੀ ਉਹਨੂੰ ਉਹ ਬੰਦਾ ਇੰਨਾ ਕੁ ਪਾਰਖੂ ਸੀਗਾ ਇੰਨਾ ਕੁ ਪਰਖੂ ਸੀ ਨਾ ਕਿ ਬੰਦੇ ਉਹਨੂੰ ਪਤਾ ਸੀ ਕਿ ਕਿੱਦਾਂ ਦਾ ਕੋਈ ਬੰਦਾ ਹੈਗਾ ਤਾਂ ਹੀ ਭੈਣ ਮੰਨਦਾ ਕੋਈ ਕਿਸੇ ਨੂੰ ਭੈਣ ਨਹੀਂ ਮੰਨਦਾ ਜੇ ਕੁੜੀ ਦੀ ਰੈਪੂਟੇਸ਼ਨ ਕੁੜੀ ਅੱਛੀ ਹੋਵੇ ਸਿਆਣੀ ਹੋਵੇ ਤਾਂ ਮੰਨਦਾ ਉਹਦਾ ਦੁਨੀਆ 'ਤੇ ਨਾਮ ਆ ਉਹਦਾ ਵਰਲਡ 'ਚ ਨਾਮ ਆ ਉਹਨੂੰ ਨਹੀਂ ਪਤਾ ਸੀ ਕਿ ਮੈਂ ਕਿਹਨੂੰ ਭੈਣ ਬਣਾ ਰਿਹਾ ਉਹਨਾਂ ਨੂੰ ਸਭ ਪਤਾ ਸੀ ਬਾਈ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਅਤੇ ਨਾ ਕੋਈ ਜਦੋਂ ਕੋਈ ਦੁਨੀਆ ਤੋਂ ਚਲਾ ਜਾਂਦਾ ਨਾ ਇਹ ਦੋਗਲੇ ਜਿਹੜੇ ਲੋਕ ਬੈਠੇ ਆ ਕਿਸੇ ਦੇ ਸਿੱਖੇ ਸਿਖਾਏ ਉਹ ਬੋਲਦੇ ਨਾ ਕਿ ਫੇਮ ਭਾਲਦੀ ਆ ਰੋਟੀਆਂ ਸੇਕਦੀ ਆ ਰੋਟੀ ਖਾ ਕੇ ਸਾਰੇ ਸੌਂਦੇ ਆ ਵੀਰੇ ਠੀਕ ਹੈ ਕੋਈ ਮਰਿਆ ਮਗਰੋਂ ਰੋਟੀਆਂ ਨਹੀਂ ਭਾਲਦਾ ਅਤੇ ਨਾ ਕੋਈ ਰੋਟੀਆਂ ਸੇਕਦਾ ਉਹ ਜਿਹੜੇ ਤੁਸੀਂ ਕੰਮ ਕਰਦੇ ਹੋਵੋਗੇ ਉਹੀ ਕਰਦੇ ਹੋਵੋਗੇ ਮੈਂ ਨਹੀਂ ਕਰਦੀ ਆਪਦੀ ਮਿਹਨਤ ਦੀ ਰੋਟੀ ਖਾਧੀ ਆ ਅਤੇ ਪੂਰੇ ਪਰਿਵਾਰ ਨੂੰ ਖਵਾਉਂਦੇ ਆ ਰਹੇ ਹਾਂ ਇਹ ਬੋਲਣਾ ਬੰਦ ਕਰੋ ਕਿਉਂਕਿ ਸਾਨੂੰ ਠੇਸ ਪਹੁੰਚਦੀ ਆ ਜਿਹਨੇ ਦਿਲੋਂ ਕੀਤਾ ਹੋਵੇ ਨਾ ਉਹਦਾ ਹੀ ਦਿਲ ਰੋਂਦਾ ਅਤੇ ਮੈਂ 4 ਮਹੀਨਿਆਂ ਬਾਅਦ ਲਾਈਵ ਆਉਣ ਲੱਗੀ ਹਾਂ ਲਾਈਵ ਅਪਡੇਟ ਪਾਉਣ ਲੱਗੀ ਹਾਂ ਉਹਨਾਂ ਚੀਜ਼ਾਂ ਦਾ ਮਜ਼ਾਕ ਨਾ ਬਣਾਓ ਸਪੈਸ਼ਲੀ ਮੇਰੇ ਸਤਿਕਾਰਯੋਗ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਤੁਹਾਡੇ ਕਾਰਨ ਅਤੇ ਤੁਸੀਂ ਆ ਝੂਠੀਆਂ ਅਫਵਾਹਾਂ ਇਹਦਾ ਅਫਸਾਨਾ ਦਾ ਲਿੰਕ ਇਹਦੇ ਨਾਲ ਸੀ ਗੈਂਗਸਟਰਾਂ ਨਾਲ ਸੀ ਇਹਦੇ ਨਾਲ ਸੀ ਉਹਦੇ ਨਾਲ ਸੀ ਇਹਨੇ ਆਹ ਕੰਮ ਕਿਉਂ ਕਰ ਲਿਆ ਹੁਣ ਇਹਨੇ ਆਹ ਕਿਉਂ ਕਰ ਲਿਆ ਉਹ ਕਿਉਂ ਕਰ ਲਿਆ 4 ਮਹੀਨਿਆਂ ਬਾਅਦ ਜੇ ਮੈਂ ਬੰਦਾ ਦੁੱਖ ਤੋਂ ਹੌਲੀ ਹੌਲੀ ਨਿਕਲਦਾ ਹੀ ਹੈ ਜੇ ਸੈੱਟ ਹੋਣ ਲੱਗ ਗਈ ਜੇ ਖੁਸ਼ ਹੋਣ ਲੱਗ ਗਈ ਤਾਂ ਕੀ ਹੋ ਗਿਆ ਕਈ ਤਾਂ 4-4 ਮਹੀਨਿਆਂ ਬਾਅਦ ਉੱਠ ਕੇ ਆਈ ਜਾਂਦੇ ਆ ਅਤੇ ਆਈ ਜਾਂਦੀਆਂ
ਉਹਨਾਂ ਨੂੰ ਕੀ ਕਹਿਣਾ, ਉਹਨਾਂ ਨੂੰ 4 ਮਹੀਨੇ ਬਾਅਦ ਦੁੱਖ ਲੱਗਿਆ, ਗਾਣੇ ਕੱਢ ਕੇ ਟ੍ਰਿਬਿਊਟ ਦੇਣਾ, ਗਾਣੇ ਕੱਢ ਕੇ ਕੋਈ ਮੈਂ ਸੱਚ ਦੀ ਜਸਟਿਸ ਦੀ ਆਵਾਜ਼ ਉਠਾਉਣੀ ਹੈ ਤਾਂ ਮੈਂ ਕਿੱਦਾਂ ਦੀ ਉਠਾ ਦਿੰਦੀ? ਇਹ ਜਿਹੜੇ ਗਾਣੇ ਕੱਢ ਕੇ ਜਸਟਿਸ ਦੀ ਆਵਾਜ਼ਾਂ ਉਠਾਉਂਦੇ ਆ ਜਾਂ 4 ਮਹੀਨੇ ਬਾਅਦ ਆ ਕੇ ਪੋਸਟਾਂ ਪਾਉਂਦੇ ਆ ਵੀ ਕੌਣ ਕੌਣ ਨਾਲ ਆ ਤੇ ਕੌਣ ਕੌਣ ਖੜਾ, ਮੈਂ ਡੈਥ ਵਾਲੇ ਦਿਨ ਤੋਂ ਲੈ ਕੇ ਔਰ ਜਿਉਂਦੇ ਜੀ ਬਾਈ ਦੇ ਨਾਲ ਸੀਗੀ। ਬਹੁਤ ਗੱਲਾਂ ਮੇਰੇ ਦਿਲ ਦਿਮਾਗ 'ਚ ਆ, ਬਹੁਤ ਦਿਲ ਦੁਖਦਾ। ਮੈਂ 4 ਮਹੀਨੇ ਬਾਅਦ ਕਰਕੇ ਪੋਸਟਾਂ ਨੂੰ ਹਾਈਡ ਲਿਖਦਾ, ਕੌਣ ਕੌਣ ਨਾਲ ਖੜਾ ਉਹਨਾਂ ਦੇ ਪੇਰੈਂਟਸ ਦੇ ਅਤੇ ਕੌਣ ਕੌਣ ਆ ਖੜਾ। ਉਦੋਂ ਬਾਅਦ ਪੋਸਟਾਂ ਨੂੰ ਹਾਈਡ ਵੀ ਮਤਲਬ ਪੋਸਟਾਂ ਨੂੰ ਖੋਲਦਾ ਫੇਮ ਲੈ ਕੇ। ਮੈਂ ਉਹ ਕੁੜੀ ਨਹੀਂ ਹਾਂ, ਮਿਹਨਤ ਨਾਲ ਲੱਗੇ ਆਈ ਹਾਂ, ਮਿਹਨਤ ਨਾਲ ਹੀ ਜਾਊਂਗੀ। ਬਾਈ ਨੂੰ ਪਿਆਰ ਕਰਦੀ ਹਾਂ, ਬਾਈ ਨੂੰ ਪਿਆਰ ਕਰਦੀ ਰਹੂੰਗੀ, ਪਰਿਵਾਰ ਨੂੰ ਪਿਆਰ ਕਰਦੀ ਹਾਂ, ਕਰਦੀ ਰਹੂੰਗੀ। ਕਿਉਂਕਿ ਮੈਂ ਇੱਕ ਪਰਿਵਾਰਕ ਕੁੜੀ ਹਾਂ, ਇੱਕ ਆਮ ਘਰ ਤੋਂ ਉੱਠੀ ਹਾਂ, ਮੈਨੂੰ ਮਿਹਨਤ ਦਾ ਪਤਾ ਕਿ ਮਿਹਨਤ ਕਿੱਦਾਂ ਕਰਕੇ ਅੱਗੇ ਆਈਦਾ, ਝੂਠ ਬੋਲ ਕੇ ਕਿੱਦਾਂ ਆਈਦਾ ਮੈਨੂੰ ਨਾ ਪਤਾ ਅਤੇ ਨਾ ਮੈਂ ਕਦੇ ਬੋਲਣਾ। ਚਾਰ ਮਹੀਨਿਆਂ ਬਾਅਦ ਤੁਸੀਂ ਗਾਣਾ ਕੱਢ ਰਹੇ ਹੋ, ਤੁਸੀਂ ਗਾਣੇ ਕੱਢ ਕੇ ਟ੍ਰਿਬਿਊਟ ਦੇ ਕੇ ਅੱਗੇ ਆ ਰਹੇ ਹੋ, ਮੇਰਾ ਇੱਕ ਵੀ ਟ੍ਰਿਬਿਊਟ ਦਿਖਾ ਦਿਓ ਕਿ ਮੈਂ ਦਿੱਤਾ ਗਾਣੇ ਦਾ। ਔਰ ਧੱਕੇ ਗਾਣੇ ਲਈ, ਸਾਰੇ ਗਾਣਿਆਂ ਲਈ ਬਾਈ ਨੇ ਮੈਨੂੰ ਖੁਦ ਫੋਨ ਕੀਤੇ ਆ, ਗਾਣਿਆਂ ਲਈ ਮੈਨੂੰ ਕਾਲਾਂ ਆਈਆਂ, ਮੈਂ ਗਾਣੇ ਕੀਤੇ ਆ। ਮੇਰਾ ਪਿਆਰ ਸੀ ਉਹਨਾਂ ਨੂੰ, ਮੇਰੀ ਆਵਾਜ਼ ਪਸੰਦ ਸੀ। ਔਰ ਮੇਰੇ 'ਤੇ ਨਾ ਕੋਈ ਕੇਸ ਹੋਇਆ, ਐਵੇਂ ਝੂਠੀਆਂ ਅਫਵਾਹਾਂ, ਉਹ ਗੈਂਗਸਟਰ ਨਾਲ ਲਿੰਕ, ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ। ਮੈਂ ਦੱਸਿਆ ਕਿ ਮੈਂ ਇੱਕ ਪਰਿਵਾਰਕ ਕੁੜੀ ਹਾਂ, ਮੈਂ ਪਰਿਵਾਰ ਨੂੰ ਚਲਾਉਣੀ ਹਾਂ, ਮੇਰਾ ਬਾਪ ਨਹੀਂ ਹੈ, ਮੇਰਾ ਭਰਾ ਮੇਰੇ ਤੋਂ ਛੋਟਾ, ਮੇਰੀਆਂ ਭੈਣਾਂ, ਮੇਰੀ ਮਾਂ, ਅਸੀਂ ਤਾਂ ਆਪਦਾ ਪਰਿਵਾਰ ਚਲਾਉਂਦੇ ਹਾਂ, ਗੁਜ਼ਾਰਾ ਕਰਦੇ ਹਾਂ। ਮੈਂ ਪੰਜਾਬੀ ਕਲਚਰ ਨੂੰ ਬਿਲੋਂਗ ਕਰਦੀ ਹਾਂ, ਪੰਜਾਬੀ ਜਿਹੜੀ ਮੇਰੀ ਗਾਇਕੀ ਆ, ਉਹੀ ਮੇਰਾ ਧਰਮ ਆ, ਉਹੀ ਮੇਰੀ ਜਾਤ ਆ, ਉਹੀ ਮੇਰੀ ਇਨਸਾਨੀਅਤ ਆ। ਮੈਂ ਤੀਜੇ ਕੰਮ ਦੇ ਵਿੱਚ ਪੈ ਕੇ ਜਾਂ ਮੈਂ ਕੀ ਕਰਨਾ? ਕਿਸੇ ਨੇ ਮੈਨੂੰ NIA ਏਜੰਸੀ ਨੇ ਮੈਨੂੰ ਕੁਛ ਨਹੀਂ ਪੁੱਛਿਆ, ਮੈਨੂੰ ਪੁੱਛਿਆ, ਮੈਂ ਤੁਹਾਨੂੰ ਫਿਰ ਕਲੀਅਰ ਕਰਦਾ ਕਿ ਬਾਈ ਨਾਲ ਤੁਹਾਡਾ ਪਿਆਰ ਕਿੱਦਾਂ ਦਾ ਸੀ, ਕਦੋਂ ਤੋਂ ਤੁਸੀਂ ਮਿਲੇ ਹੋ, ਕਿਹਨੇ ਗਾਣੇ ਦੀ ਅਪਰੋਚ ਕੀਤੀ ਸੀ ਧੱਕੇ ਲਈ, ਕਿਵੇਂ ਬਾਈ ਟੱਚ 'ਚ ਆਇਆ, ਕਿਵੇਂ ਕੀ ਤਾਂ ਕੀ ਨਾਮ ਲੈਂਦੇ ਆ, ਕਿੰਨੇ ਟਾਈਮ ਤੋਂ ਤੁਸੀਂ ਜਾਣਦੇ ਹੋ, ਕਿਹੜੇ ਕਿਹੜੇ ਪ੍ਰੋਜੈਕਟ ਤੁਹਾਡੇ ਆ ਰਹੇ ਆ, ਇੰਨਾ ਕੁਛ ਪੁੱਛਿਆ। ਤੁਸੀਂ ਮਾਰ ਕੇ ਲਿਖ ਰਹੇ ਹੋ ਕਿ ਆਹ ਹੋ ਗਿਆ, ਉਹ ਹੋ ਗਿਆ, ਅਫਸਾਨਾ ਨੂੰ ਫੜ ਲਿਆ, ਅਰੈਸਟ ਕਰ ਲਿਆ, ਅਫਸਾਨਾ ਨੂੰ ਹੁਣ ਨਹੀਂ ਛੱਡਦੇ, ਉਹ ਕੇਸ ਦੇ ਵਿੱਚ ਮਿਲੀ ਸੀ, ਉਹ ਗੈਂਗਸਟਰਾਂ ਨਾਲ ਮਿਲੀ ਸੀ। ਪਲੀਜ਼ ਪਲੀਜ਼ ਪਲੀਜ਼, ਬਹੁਤ ਠੇਸ ਪਹੁੰਚਦੀ ਆ। ਇੱਦਾਂ ਦਾ ਕੁਛ ਨਹੀਂ ਹੋਇਆ, ਉਹਨਾਂ ਨੇ ਮੈਨੂੰ ਚੰਗਾ ਲੰਚ ਕਰਾਇਆ, 4-5 ਘੰਟਿਆਂ ਦਾ ਜੋ ਵੀ ਪ੍ਰੋਸੈਸ ਚੱਲਿਆ, ਪੁੱਛਿਆ। ਮੈਂ ਇੱਕ ਵੀ ਚੀਜ਼ ਨਹੀਂ ਕੋਈ ਲੁਕੋਈ, ਜੋ ਜਿੱਦਾਂ ਦਾ ਪਿਆਰ ਸੀ, ਇੱਕ ਇੱਕ ਵੀਡੀਓ ਪਰੂਫ ਮੇਰੇ ਕੋਲ ਸੀ ਬਾਈ ਨਾਲ। ਵਿਆਹਾਂ 'ਤੇ ਮੇਰੇ ਬਾਈ ਪਹੁੰਚਿਆ ਮੇਰੇ ਘਰ, ਜਦੋਂ ਆਇਆ ਮੇਰੀ ਚੈਟ, ਮੇਰੇ ਕੋਲ ਸਭ ਕੁਛ ਹੈ, ਮੈਂ ਉਹਨਾਂ ਨੂੰ ਦਿਖਾਇਆ। ਮੈਂ ਆਪਾਂ ਉਹਨਾਂ, ਉਹ ਇੱਕ ਐਸੀ ਸੱਚੀ ਏਜੰਸੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ। ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਬਾਈ ਦਾ ਕੇਸ ਉਹਨਾਂ ਦੇ ਹੱਥ ਚਲਾ ਗਿਆ, ਅਤੇ ਸਾਰੀ ਇੰਡਸਟਰੀ ਨੂੰ, ਸਾਰੇ ਲੋਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਾਥ ਦਿਓ, ਕਿ ਇੱਕ ਅੱਛੇ ਰਾਹ ਵੱਲ ਇਹ ਕੇਸ ਤੁਰ ਪਿਆ, ਅਤੇ ਬਾਈ ਨੂੰ ਆਪਾਂ ਨੂੰ ਜਲਦੀ ਹੀ ਜਲਦੀ ਜਸਟਿਸ ਦੀ ਜਿਹੜੀ ਉਡੀਕ ਹੈ, ਜਿਹੜੀ ਇਨਸਾਫ ਦੀ ਮੰਗ ਆ, ਉਹ ਪੂਰੀ ਹੋਊਗੀ। ਭੈਣ ਦਾ ਜਿੰਨਾ ਵੀ ਕਲੋਜ਼ ਰਿਸ਼ਤਾ ਹੁੰਦਾ ਨਾ ਭਰਾ ਨਾਲ, ਅਤੇ ਭਰਾ ਭੈਣ ਨੂੰ ਉਨੀ ਗੱਲ ਦੱਸਦਾ ਜਿੰਨੀ ਘਰ ਬਾਰ ਜਿੱਦਾਂ ਸਾਰੇ ਆਪਣੀਆਂ ਭੈਣਾਂ ਨੂੰ ਦੱਸਦੇ ਆ। ਬਾਈ ਕਿਹਨੂੰ ਮਿਲਦਾ ਸੀ, ਕੀ ਸੀ, ਮੈਨੂੰ ਇਸ ਚੀਜ਼ਾਂ ਦਾ ਕੁਛ ਪਤਾ ਨਹੀਂ ਆ। ਗਾਣੇ ਗਾ ਕੇ, ਗਾਣਿਆਂ ਦਾ ਮੈਨੂੰ ਪਤਾ ਵੀ ਮੈਂ ਇੱਦਾਂ ਦੇ ਗਾਣੇ ਕੱਢਦਾ ਬਾਈ ਦੀ ਮੰਗ ਲਈ, ਅਤੇ ਜਿਹੜੇ ਗਾਣੇ ਮੈਨੂੰ ਪਤਾ ਬਲੌਕ ਵੀ ਹੋ ਜਾਣੇ ਆ, ਠੀਕ ਆ। ਮੈਂ ਆ ਕੇ 4 ਮਹੀਨਿਆਂ ਬਾਅਦ ਉੱਠ ਕੇ, ਮੈਂ ਪਹਿਲੇ ਦਿਨ ਤੋਂ ਨਾਲ ਹਾਂ, ਮੈਂ ਡੈਥ ਵਾਲੇ ਦਿਨ ਮੈਨੂੰ ਸੁਰਤ ਨਹੀਂ ਸੀ, ਉੱਥੇ ਵੀ ਕਿੱਦਾਂ ਦਾ ਮਾਹੌਲ ਸੀ, ਮੈਂ ਜਾ ਕੇ ਆਪਾਂ ਦੇਖਿਆ ਮੰਮੀ ਪਾਪਾ ਨੂੰ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਕੀ ਉੱਥੇ ਸੀਗਾ ਹਾਲ ਉਹਨਾਂ ਦਾ, ਉਹ ਦੁੱਖ ਉਹ ਦਰਦ ਮੈਂ ਅੱਜ ਤੱਕ ਭੁਲਾ ਨਹੀਂ ਪਾਈ। 4 ਮਹੀਨਿਆਂ ਬਾਅਦ ਜੇ ਮੈਂ ਲਾਈਵ ਆ ਵੀ ਗਈ, ਹਰ ਹੁਣ ਜਿਉਂਦੇ ਜੀ ਕੋਈ ਦੁਨੀਆ ਤੋਂ ਇੱਥੋਂ, ਚਲੋ ਆਪਣਾ ਭਰਾ, ਆਪਣਾ ਪਿਤਾ, ਆਪਣਾ ਮਾਂ, ਆਪਣਾ ਕੋਈ ਵੀ ਚਲਾ ਜਾਂਦਾ ਤਾਂ ਉਹਨਾਂ ਦੇ ਨਾਲ ਜੀ ਮਰਿਆ ਤਾਂ ਨਹੀਂ ਜਾਂਦਾ ਨਾ।
ਇਹ ਤਾਂ ਰਿਐਲਿਟੀ ਆ, ਇਹ ਇੱਦਾਂ ਤਾਂ ਨਹੀਂ ਹੈ ਕਿ ਕੋਈ ਪਤਾ ਨਹੀਂ ਪਹਿਲੀ ਵਾਰ ਮੇਰੇ ਘਰ 'ਚ ਕੁਛ ਹੋਇਆ ਕਿ ਮੈਂ ਹੁਣ ਚਲੀ ਜਾਵਾਂ। ਮੈਂ ਤਾਂ ਸਟਾਰਟਿੰਗ ਤੋਂ ਦੁੱਖ ਦੇਖਿਆ, ਮੇਰੇ ਫਾਦਰ ਸਾਹਿਬ ਗਏ ਆ ਤਾਂ ਮੈਂ ਇੱਦਾਂ ਥੋੜ੍ਹਾ ਹੋ ਸਕਦਾ ਕਿ ਮੈਂ ਨਾਲ ਚਲੀ ਜਾਵਾਂ। ਪਰਿਵਾਰ ਪਿੱਛੇ ਦੇਖਣਾ ਹੁੰਦਾ, ਸਟਰੋਂਗ ਬਣਨਾ ਹੁੰਦਾ। ਲੋਕ ਇੱਕ ਮਿੰਟ 'ਚ ਕਿਸੇ ਦਾ, ਮੈਂ ਨਹੀਂ ਕਹਿੰਦੀ ਮੈਨੂੰ ਤੁਸੀਂ ਮੈਨੂੰ ਉਹ ਦਿਓ ਕਿ ਕੋਈ ਪ੍ਰਾਈਜ਼ ਦਿਓ ਕਿ ਮੈਂ ਸਿੱਧੂ ਬਾਈ ਦਾ ਪਿਆਰ ਕਰਦੀ ਸੀ। ਮੈਨੂੰ ਕੋਈ ਪ੍ਰਾਈਜ਼ਾਂ ਦੀ, ਕੋਈ ਮੈਨੂੰ ਸ਼ਾਬਾਸ਼ ਦੀ ਭੁੱਖੀ ਨਹੀਂ ਹੈ। ਮੇਰਾ ਪਿਆਰ ਬਾਈ ਨਾਲ ਸੀ, ਬਾਈ ਨਾਲ ਰਹੂਗਾ, ਬਾਈ ਨਾਲ ਹੈ। ਉਹ ਬਾਈ ਨਾਲ ਹੀ ਸੀ। ਮੈਂ ਕਿੱਦਾਂ ਦੱਸਾਂ ਉਹ ਬੰਦਾ, ਮੈਂ ਕਿੱਦਾਂ ਕਿਸੇ ਨੂੰ ਦਿਲ ਦੱਸਾਂ ਕਿ ਮੇਰਾ ਪਿਆਰ ਕਿੰਨਾ ਕਰਦੇ ਸੀ। ਦਿਲ ਰੋਂਦਾ, ਆਤਮਾ ਰੋਂਦੀ ਆ, ਬਟ ਨਹੀਂ, ਰੋਵਾਂਗੇ ਤਾਂ ਮਜ਼ਾਕ ਬਣਾਂਗੇ, ਹੱਸਾਂਗੇ ਤਾਂ ਮਜ਼ਾਕ ਬਣਾਂਗੇ, ਤੁਸੀਂ ਪੋਸਟ ਪਾ ਦਿਓ ਕਿਸੇ ਚੀਜ਼ ਲਈ ਤਾਂ ਮਜ਼ਾਕ ਕਰਾਂਗੇ, ਜੇ ਨਹੀਂ ਪਾਉਂਦੇ ਤਾਂ ਤੁਸੀਂ ਤਾਂ ਮਜ਼ਾਕ ਬਣੋਗੇ। ਯਾਰ ਇਨਸਾਨ ਆ, ਅਸੀਂ ਵੀ ਇਨਸਾਨ ਆ, ਸਾਡੇ 'ਚ ਵੀ ਦਿਲ ਆ। ਜੇ ਗਲਤੀ ਕੋਈ ਹੋ ਜਾਂਦੀ ਆ, ਬੱਚੇ ਆ, ਨਹੀਂ ਇੰਨੀ ਸਮਝ, ਉਹਨੂੰ ਬਖਸ਼ਣਾ ਵੀ ਸਿੱਖੋ, ਉਹਦਾ ਜਲੂਸ ਥੋੜ੍ਹਾ ਕੱਢਣਾ ਤੁਸੀਂ। ਮਿਹਨਤ ਕਰਕੇ ਅੱਗੇ ਆਈ ਹੈ ਵੀਰੇ, 10 ਸਾਲ ਦੀ ਮਿਹਨਤ ਆ, ਠੀਕ ਆ। ਚੜ੍ਹਾਈ ਹੋ ਗਈ, ਇਹ ਹੋ ਗਈ, ਉਹ ਸਭ ਛੱਡ ਦਿਓ, ਨੋਰਮਲ ਗੱਲਾਂ ਨੇ। ਮਿਹਨਤ ਕਰੂੰਗੀ ਤਾਂ ਘਰ ਚੱਲੂਗਾ, ਨਹੀਂ ਨਹੀਂ ਚੱਲਦਾ। ਤੁਹਾਨੂੰ ਮਤਲਬ ਮੈਂ ਇੱਦਾਂ, ਮੇਰਾ ਦਿਲ ਦੁਖਦਾ ਕਿ ਪਤਾ ਨਹੀਂ ਕਿੱਦਾਂ ਐਡੇ ਪੱਥਰ ਦਿਲ ਇਨਸਾਨ ਬੋਲ ਦਿੰਦੇ ਆ ਕਿਸੇ ਨੂੰ ਬੋਲਣਾ ਕਿੰਨਾ ਸੌਖਾ ਲੱਗਦਾ ਕਿ ਹਾਂ ਡੈਥ ਹੋ ਗਈ ਤਾਂ ਹੁਣ ਤੁਸੀਂ ਰੋਟੀਆਂ ਸਿੱਖੋ ਪੂਰਾ ਪਰਿਵਾਰ, ਹੁਣ ਤੁਹਾਡੀ ਹਰ ਸਾਲ ਕਾਲੀ ਦੀਵਾਲੀ ਹੋਵੇ, ਤੇਰਾ ਘਰ ਵਾਲਾ ਮਰ ਜੇ, ਤੇਰਾ ਭਰਾ ਮਰ ਜੇ, ਤੇਰਾ ਪਰਿਵਾਰ ਦਾ ਜੀ ਮਰੇ, ਇੱਦਾਂ ਇੱਦਾਂ ਦੇ ਵਰਡ ਮੈਂ ਸੁਣੇ ਆ। ਠੀਕ ਹੈ ਤੁਸੀਂ ਕਹਿ ਰਹੇ ਹੋ ਉਹ ਵੀ ਹੋ ਜਾਏਗਾ, ਪਰ ਤੁਸੀਂ ਖੁਸ਼ ਚਾਹੀਦੇ ਹੋ। ਬਹੁਤ ਕੁਛ ਸੁਣਿਆ ਮੈਂ, ਬਹੁਤ ਕੁਛ ਸੁਣਿਆ, ਇਹੀ ਸੁਣਿਆ ਕਿ ਇੱਕ ਸੱਚੇ ਆ। ਮੈਂ ਕੋਈ ਆ ਕੇ ਇੰਟਰਵਿਊ ਨਹੀਂ ਦਿੱਤੀ, ਮੈਂ ਕੋਈ ਫੇਮ ਨਹੀਂ ਭਾਲੇ, ਬਹੁਤ ਕੁਛ ਸੋਚ ਕੇ ਸਮਝ ਕੇ ਬੋਲੀ ਆ ਕਿ ਨਹੀਂ ਯਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।